ये भी बोल रहे हैं राजुल देव हैं अहमद कोचर के इंशाल्लाह असलाम वालेकुम अलीपुर पहुँचाने से राय बजे रवाना थे डी जी खान तो इंशाल्लाह पाँच दिन रहते हैं इंशाल्लाह अलीपुर उनके पहुँचे पाए तो स्टे के सुन इंशाल्लाह जूस वगैरह पी सुन बाल नाल खाले उन्हें इंद्र आ गई है बाल सुनते पैन इंशाल्लाह राजुल देव लोग कम डाल जी भी बात इंशाल्लाह असं अलीपुर बाईपास चौक क्रॉस करने पे इंशाल्लाह ते पहुंच गए चौक के करीब अल्हम्दुलिल्लाह माशाल्लाह बहुत ही प्यारा चौक है जरा रोड वेंदा पे सजे पासे ए इंशाल्लाह वेंदा पे अलीपुर शहर च ते जरा खब्बे पासे बाईपास रोड सीधा वेंदा पे अपने हेड पांडा वाले पासे जूस इंशाल्लाह पहले हेड पांडा ते हेड पांडा की सैर कर सो इंशाल्लाह वाल पीछे इंशाल्लाह अगले स्टॉप ते सर इंशाल्लाह असं हेड पाइनर पहुंचा ले से इंशाल्लाह हेड पाइनर क्रॉस कर सो लदकम नाल आप बीरा कितना पच्ची है 30 रुपये जी भी बात है 30 रुपये पच्ची दीती सही ने को जी भी बात इन अल्हम्दुलिल्लाह हेड पांच नाते पहुंच गए से माशाल्लाह तबारकल्लाह नहीं बेटा पानी अच्छा पीते हैं को व्यूवर हेड पांच नाद माशाल्लाह ये व्यूवर हेड पांच नद पांच दरियावें दी धरती जितों माशाल्लाह पाकिस्तान दे पंज दरियान के एक ही जात मिलदे ने इत्थों मिल के वाले इंशाल्लाह सीधा दरिया सिंध दा रुख करेंदे सिंध को सिराब करेंदे इंशाल्लाह वाज वाल के पूरे समंदर वंढां जरा पानी बजदे सिंध को सिराब करके ते इंशाल्लाह वाले समंदर वंढां दे ए सर हेड पांच नद सुभान अल्लाह से अलहमदुल्ला पहुँच गए थे हेड पाइन आते हैं अलहमदुल्ला बाल नाल आयाद मोहम्मद लबैक इब्राहिम माशाल्लाह बहुत ही प्यारा सुहाना मंजर हेड का देखो सर माशाल्लाह बहुत ही प्यारा मंजर हेड पाइन दी आपे चासे हेड पाइन नाद अलहमदुल्ला पंज दरियावें दी धरती जितना पंज दरिया कट्ठे मिलते हैं देखो माशाल्लाह
ਹੈਡ ਬਿਲਕੁਲ ਆਪਣੇ ਬਿਲਕੁਲ ਜ਼ੋਰ ਸ਼ੋਰ ਨਾਲ ਪਾਣੀ ਨਿਕਲਦਾ ਪਿਆ। ਡੇਟਾ ਸਰ ਮਾਸ਼ਾਅੱਲਾ ਬਹੁਤ ਹੀ ਪਿਆਰਾ ਸਟਾਲ ਹੈਡ ਪਾਈਨ ਤੇ ਇਸ ਟੋਟਲ ਹੈਂਡੀਕ੍ਰਾਫਟ ਤੇ ਬਹੁਤ ਹੀ ਪਿਆਰੇ ਮਜ਼ੇ ਖੁਸ਼ ਚੰਗੇਰਾਂ ਸਾਡੇ ਸਰੈਕੀ ਵਸੇਬ ਦੇ ਪੱਖੇ ਹੱਥ ਵਾਲੇ ਮਾਸ਼ਾਅੱਲਾ ਬਹੁਤ ਹੀ ਪਿਆਰਾ ਇਹ ਪਰਾਂਦੇ ਸਰੈਕੀ ਜ਼ਬਾਨ ਇਹਨੇ ਕੋ ਪੌਂਕਣੇ ਆਦੇ ਸੀ ਮਾਸ਼ਾਅੱਲਾ ਬਹੁਤ ਹੀ ਪਿਆਰੇ ਸਰ। ਜੇ ਵੀ ਬਸ ਅਲਹਮਦੁਲਿਲਾ ਹੈਡ ਪਾਈਨਾਂ ਦੀ ਸੈਲ ਕਰ ਗਈ ਸੀ ਅਲਹਮਦੁਲਿਲਾ ਅਤੇ ਮਾਸ਼ਾਅੱਲਾ ਬਾਲ ਬਹੁਤ ਖੁਸ਼ ਹਨ ਅਤੇ ਹੈਡ ਪਾਈਨਾਂ ਦਾ ਇਹ ਖੁਦਾ ਹਾਫਿਜ਼ ਦਾ ਬੋਰਡ ਜੀ ਵੀ ਬਸ ਅਲਹਮਦੁਲਿਲਾ ਹੈਡ ਪਾਈਨਾਂ ਦਾ ਕਰਾਸ ਕਰਨ ਦੇ ਬਾਅਦ ਰਸਤੇ ਵਿੱਚ ਇਨਸ਼ਾਅੱਲਾ ਸੀ ਪੈਕ ਦਾ ਭੁੱਲਾ ਸੀ ਉਹ ਸ਼ਰੀਫ ਦੇ ਵੇਨੇ ਵੇ ਅਲਹਮਦੁਲਿਲਾ ਸਾਨੂੰ ਰੋਡ 'ਤੇ ਚੜ੍ਹੇ ਵਧੇ ਹੈ ਇਹ ਸਾਹਮਣੇ ਬਿਲਕੁਲ ਇੱਕਦਮ ਨਜ਼ਰ ਆਉਂਦਾ ਪਿਓ ਸੀ ਇਹ ਸੀ ਪੈਕ ਦਾ ਪੁੱਲ ਇਹ ਮਾਸ਼ਾਅੱਲਾ ਸਿੱਧਾ ਕਰਾਚੀ ਵੇਂਦਾ ਪਏ ਅਲਹਮਦੁਲਿਲਾ ਪਾਕ ਚਾਈਨਾ ਦੋਸਤੀ ਦੀ ਬੇਮਿਸਾਲ ਦੋਸਤੀ ਦਾ ਸ਼ਾਹਕਾਰ ਸੀ ਪੈਕ ਰੋਡ ਅਲਹਮਦੁਲਿਲਾ ਮਾਸ਼ਾਅੱਲਾ ਡੇਕੋ ਵਿਊਅਰਸ ਇਹ ਬਹੁਤ ਹੀ ਪਿਆਰਾ ਪੁੱਲ ਇਹ ਜਿਹੜਾ ਘੰਟੇ ਦਾ ਸਫ਼ਰ ਅਲਹਮਦੁਲਿਲਾ ਉਹ ਮਿੰਟਾਂ 'ਚ ਤੈਅ ਥੀਂਦੇ ਜਾਂ ਡਿਵਾਣੇ ਦਾ ਸਫ਼ਰ ਆ ਉਹ ਘੰਟੇ ਤੈਅ ਥੀਂਦੇ। ਜੀ ਵਿਊਅਰਸ ਤੁਸੀਂ ਸੁਣਦੇ ਹੋ ਸੋ ਕਿ ਇੱਕ ਲੱਲੂ ਵਾਲੀ ਮੋਰੀ ਅਸਾਂ ਵੀ ਸੁਣਦੇ ਹਾਂ ਸੇ ਲੱਲੂ ਵਾਲੀ ਮੋਰੀ ਅੱਜ ਅਸਾਂ ਅਲਹਮਦੁਲਿਲਾ ਉਹ ਲੱਲੂ ਵਾਲੀ ਮੋਰੀ 'ਤੇ ਪਹੁੰਚ ਗਏ ਸੀ ਅੱਜ ਤੱਕ ਦੇਖਦੇ ਹਾਂ ਅਸੀਂ ਉਹ ਲੱਲੂ ਵਾਲੀ ਮੋਰੀ ਕਿਹੜੀ ਹੈ ਸੀ ਇਹ ਸਾਰੇ ਇੱਕ ਨਹਿਰ ਹੈ ਇਹ ਦੇਖੋ ਸਰ ਇਹ ਨਹਿਰ ਅਤੇ ਵੱਲਾ ਜਿਹੜਾ ਰੋਡ ਹੈ ਨਾ ਉੱਚ ਸ਼ਰੀਫ ਤੋਂ ਇਹ ਜਿਉਂ ਹੀ ਅਸਾਂ ਉੱਚ ਸ਼ਰੀਫ ਠੀਕ ਸੀ ਉੱਚ ਸ਼ਰੀਫ ਇਹ ਮੁੜਦੇ ਹੈ ਇਹ ਪੁੱਲ ਹੈ ਇਹ ਪੁੱਲ ਜਿਹੜੀ ਪੁੱਲ ਹੈ ਇੱਕ ਲੱਲੂ ਵਾਲੀ ਮੋਰੀ ਇਹ ਦੇਖੋ ਵਿਊਅਰਸ ਇਹ ਪਾਸੇ ਨਹਿਰ ਇਹ ਪੁੱਲ ਹੈ ਇਹ ਪੁੱਲ ਦਾ ਨਾਂ ਹੈ ਲੱਲੂ ਵਾਲੀ ਮੋਰੀ ਅਸਾਂ ਅਲਹਮਦੁਲਿਲਾ ਹੁਣ ਉੱਚ ਸ਼ਰੀਫ ਦੀ ਧਰਤੀ ਦੇ ਜ ਅਲਹਮਦੁਲਿਲਾ ਕਦਮ ਰੱਖ ਦੇ ਮਾਸ਼ਾਅੱਲਾ ਬਜ਼ੁਰਗਾਂ ਨੇ ਦੀਨ ਦੀ ਸਰਜ਼ਮੀਨ ਔਲੀਆ ਅੱਲਾਹ ਦੀ ਧਰਤੀ ਉੱਚ ਸ਼ਰੀਫ ਅਲਹਮਦੁਲਿਲਾ ਮਾਸ਼ਾਅੱਲਾ ਖੁਸ਼ ਨਸੀਬ ਸੀ ਬਜ਼ੁਰਗਾਂ ਨੇ ਦੀਨ ਦੀ ਸਰਜ਼ਮੀਨ ਦੀ ਧਰਤੀ ਦਾ ਕਦਮ ਰੱਖੇ ਅਲਹਮਦੁਲਿਲਾ ਮਾਸ਼ਾਅੱਲਾ ਔਲੀਆ ਅੱਲਾਹ ਦੀ ਸਰਜ਼ਮੀਨ ਉੱਚ ਸ਼ਰੀਫ ਉੱਚ ਸ਼ਰੀਫ ਦਾ ਬਾਜ਼ਾਰ ਮਾਸ਼ਾਅੱਲਾ ਅਲਹਮਦੁਲਿਲਾ ਗੁਲਦੇ ਪੈਸਾ ਅਹਿਮਦਪੁਰ ਸ਼ਰਕਿਆ